सत श्री अकाल जी, तुसीं देख रहे हो डीएस तरानिया चैनल ते मैं हां गुरदेव धाल्लीवाल। दोस्तों, अजोके समय दे विच मनुख ने बहुत तरक्की कर ली है। इस टाइम गुड्डी सिखरां ते चढ़ी हुई है, पर इस मुनाफे दी दौड़ दे विच सब तो वड्डा घाटा जेकर असीं खाधा है जां लगातार खा रहे हैं तां उह है साडी सेहत बारे, साडी हैल्थ बारे। क्योंकि दिन प्रतिदिन नवीं नवीं बीमारियां सामने आउंदियां ने, जिस तों साडे डॉक्टर ते साडे मैडिकल साइंस भी हैरान आ। सो साडी कोशिश है कि इस चैनल दे द्वारा असीं एक नवीं सीरीज तुहाडे सामने पेश कर रहे हैं, जिस दे विच असीं हर एपीसोड दे विच एक नवीं बीमारी नूं लैके डिस्कशन करांगे। उस बीमारी दे कारण, बचाव ते इलाज की है, उस बारे विस्तार दे नाल असीं अपने माहिरां दे द्वारा तुहाडे रूबरू करवावांगे। सो अज असीं पहले एपीसोड दे विच गल्लबात कर रहे हां, जो नौजवान पीढ़ी दे विच बहुत वड्डे लैवल ते इह चीज़ सामने आ रही है कि हारमोनल चेंजेस। असीं अक्सर देखते हैं कि जिस तरह नौजवान कुड़ियां दे मूँह दे वाल आ जाते हैं, साडे नौजवान लड़के वड्डी तादाद दे विच एक तरह ने गे बन रहे हैं, होर इस तरह ना हारमोनल चेंजेस दे नाल जुड़ियां हुई बीमारियां असीं डिस्कस करांगे। सो साडे नाल गलबात करन लई मौजूद ने वैद धर्मिंदर सिंह तलाणिया होई। सो पहला उन्हां दा करदे हां स्वागत, फिर करदे हां गलबात। वैद जी, सत श्री अकाल। सत श्री अकाल बिल्कुल, स्वागत जी। हां जी, होर ठीक ठाक हो? हां जी, वधिया जी, ठीक। चढ़दी कला? चढ़दी कला जी। सो आपां गलबात शुरू करदे हां, पर उस तों पहलां मैनूं दस्सो कि जदों तुहाडे कोल पेशेंट आउंदे ने, हैना, हां जी, दवाई लै के जांदे ने, हां जी, क्योंकि तुहाडा प्रोफेशन ही इदां, हां जी, जिस तरह आपां कहिंदे कि खून दान महान दान, हैना, बिल्कुल बिल्कुल, इसे तरह किसी नूं सेहत जाप करना भी वड्डी गल है। बिल्कुल, जदों लोक मेडिसिन लै के जांदे ने ते आ के दसदे ने कि मैं ठीक हो गया जां ठीक हो गई, हैना लेडीज, तां किस तरह दे एहसास, किस तरह दी खुशी, किस तरह दी तसल्ली उदों तुसीं महसूस करदे हो? बड़ी वधिया तसल्ली हुंदी है ते खुशी भी हुंदी है कि कई तो साढ़े को इदा के पेशेंट होंगे जेडे कि सिर्फ घरेलू नुस्खे के नाल ही ठीक हो जाते, बड़ी कमाल की गल है जी। असल दे विच की है कि आप भुलते जा रहे हैं कि किस तरीके घर आप चीजा नाल इलाज कर सकते हैं जी। थोनों अपने आप से कॉन्फिडेंस होना चाहिए कि मैं कर सकता है। तुसी कदे भी कोई घरेलू नुस्खा अपलाई करना है तो ध्यान दो कि उस दे बारे प्रॉपर थोनों जानकारी होनी चाहिए कि किस चीज़ की तस्वीर किन्नी गर्म है या किन्नी ठंडी है जी। बिल्कुल, फिर उस चीज़ को तुसी वरतो तो थोड़े वो प्रॉपर शरीर के उत्ते बेनीफिट देगी। हाँ जी जी। सो आप अज गलबात जो सीरीज शुरू कर रहे हैं अज तो, आप सो अज आप हारमोनल चेंजेस बारे गल करांगे जी। जिस तरह मैं इंट्रोडक्शन में कहा कि बड़े अजकल मतलब एक तरह ना बड़ी गंभीर समस्या बन गई है। हाँ जी, भी आम लेडीज दे चेहरे ते वाल आउणे, हाँ जी, ਜਾਂ ਲੜਕੇ ਗੇ ਬਣਨੇ, ਕੀ ਕਾਰਨ ਤੁਸੀਂ ਸਮਝਦੇ ਹੋ? ਇਹ ਹਾਰਮੋਨਸ ਚੇਂਜ ਕਰਕੇ ਹੀ ਸਮੱਸਿਆ ਆ ਰਹੀ ਹੈ ਜੀ। ਸਾਡੇ ਕੋਲ ਇੱਕ ਕੇਸ ਆਇਆ ਸੀਗਾ, ਮੈਂ ਖੈਰ ਜਾਣਕਾਰੀ ਪ੍ਰੋਪਰ ਤਾਂ ਨਹੀਂ ਦੇਵਾਂਗਾ ਤੁਹਾਨੂੰ, ਬਠਿੰਡੇ ਸਾਈਡ ਦਾ ਕੇਸ ਸੀਗਾ ਜੀ। 12ਵੀਂ ਚ ਪੜ੍ਹਦੇ, ਪਲੱਸ 2 ਚ ਪੜ੍ਹਦੇ ਮੁੰਡੇ ਦੇ ਹਾਰਮੋਨ ਚੇਂਜ ਹੋ ਗਏ, ਮਤਲਬ ਉਹ ਕੁੜੀਆਂ ਵਾਲੀਆਂ ਜਿਹੜੇ ਲੜਕੀਆਂ ਵਾਲੀਆਂ ਹਰਕਤਾਂ ਸੀਗੀਆਂ ਉਹ ਕਰਨ ਲੱਗ ਗਿਆ। ਇਹ ਬਹੁਤ ਵੱਡੀ ਤ੍ਰਾਸਦੀ ਹੈ, ਬਹੁਤ ਵੱਡੀ ਸਮੱਸਿਆ ਆਪਣੇ ਵਾਸਤੇ ਕਿ ਜਿਹੜੀ ਇਹ ਸਮੱਸਿਆ ਆਪਣੇ ਵਾਸਤੇ ਅੱਗੇ ਖੜੀ ਹੋ ਰਹੀ ਹੈ। ਸੋ ਜੇਕਰ ਨਹੀਂ ਤੁਸੀਂ ਧਿਆਨ ਦਓਗੇ ਤਾਂ ਇਹ ਅੱਗੇ ਅੱਗੇ ਵੱਧਦੀ ਜਾਏਗੀ, ਨਾ ਕਿ ਕੋਈ ਵੀ ਪੰਜਾਬ 'ਚ ਤਾਂ ਵੈਸੇ ਹੀ ਹੈ ਜੀ ਕਿ ਤੁਸੀਂ ਜਿਹੜਾ ਕੰਮ ਇੱਕ ਪਾਸੇ ਨੂੰ ਤੋੜ ਲਿਆ ਉਹ ਵੱਧਦਾ ਹੀ ਜਾਂਦਾ ਹੁੰਦਾ, ਉਹ ਘੱਟਦਾ ਨਹੀਂ ਹੈਗਾ। ਬਿਲਕੁਲ। ਸੋ ਹਰ ਇੱਕ ਮਾਂ ਬਾਪ ਨੂੰ ਫੈਮਿਲੀ 'ਚ ਪਰਿਵਾਰ 'ਚ ਧਿਆਨ ਦੇਣ ਦੀ ਜ਼ਰੂਰਤ ਹੈ ਕਿ ਸਾਡੇ ਜਿਹੜੇ ਬੱਚੇ ਇੱਦਾਂ ਕਿਉਂ ਹੋ ਰਹੇ ਹੈ। ਅਤੇ ਜੇਕਰ ਤੁਸੀਂ ਸੋਚੋਗੇ ਕਿ ਗਵਾਂਢੀ ਦੇ ਪ੍ਰੋਬਲਮ ਹੈ ਸਾਡੇ ਨਹੀਂ ਹੈਗੀ, ਤੁਹਾਡੇ ਇਹ ਕਦੋਂ ਪਹੁੰਚਣੀ ਤੁਹਾਨੂੰ ਪਤਾ ਹੀ ਨਹੀਂ ਲੱਗਣਾ, ਹੈ ਨਾ, ਕਿਉਂਕਿ ਆਪਣੇ ਜਿਵੇਂ ਪਹਿਲਾਂ ਕਹਿੰਦੇ ਸੀ ਕਿ ਜੀ ਨਸ਼ਾ ਬਹੁਤ ਹੈ ਗੁਆਂਢੀ ਦੇ, ਸਾਡੇ ਨਹੀਂ ਹੈਗਾ, ਹੁਣ ਜਦੋਂ ਆਪਣੇ ਘਰੇ ਅੱਗ ਲੱਗੀ ਹੈ ਫਿਰ ਪਤਾ ਚੱਲਿਆ। ਇੱਦਾਂ ਹੀ ਇਹ ਜਿਹੜੀਆਂ ਬਿਮਾਰੀਆਂ ਆਪਾਂ ਅੱਜ ਸੋਸ਼ਲ ਮੀਡੀਆ 'ਤੇ ਦੇਖਦੇ ਹਾਂ ਕਦੋਂ ਤੁਹਾਡੇ ਘਰੇ ਆ ਜਾਣੀਆਂ ਪਤਾ ਹੀ ਨਹੀਂ ਚੱਲਣਾ। ਦੱਸੋ ਇਹ ਜਿਹੜੇ ਹਾਰਮੋਨਲ ਚੇਂਜ ਨੇ ਇਹ ਕਿਸੇ ਖਾਸ ਏਜ ਦੇ ਵਿੱਚ ਹੁੰਦੇ ਨੇ ਜਾਂ ਕਿਸੇ ਵੀ ਏਜ ਦੇ ਵਿੱਚ? ਨਹੀਂ ਜੀ, ਜਿਹੜਾ ਮੈਂ ਬਠਿੰਡੇ ਵਾਲਾ ਤੁਹਾਨੂੰ ਕੇਸ ਦੱਸਿਆ ਬਿਲਕੁਲ ਮੇਰੇ ਨਾਲ ਹੁਣ ਵੀ ਉਹਨਾਂ ਦੀ ਮਤਲਬ ਗੱਲ ਹੋ ਜਾਂਦੀ ਹੈ। ਤੇ ਉਹ ਪਲੱਸ 2 ਚ ਪੜ੍ਹਦੇ ਮੁੰਡੇ ਦੇ ਹਾਰਮੋਨ ਜਿਹੜੇ ਹੈਗੇ ਚੇਂਜ ਹੋ ਗਏ, ਪਲੱਸ 2 ਚ ਪੜ੍ਹਦੇ ਮੁੰਡੇ ਨੂੰ ਜਿਹੜਾ ਉਹਦੀ ਸੋਚਣੀ ਦੇਖਣੀ ਚੇਂਜ ਹੋ ਗਈ। ਸੋ ਇਹ ਮੈਂ ਤਾਂ ਸਮਝਦਾ ਕਿ ਜੇਕਰ ਉਸ ਕੇਸ ਨੂੰ ਦੇਖੀਏ ਤਾਂ ਆਪਾਂ ਇਹ ਕਿਸੇ ਵੀ ਏਜ 'ਚ ਹੋ ਸਕਦੇ ਹਾਂ। ਤੇ ਕਾਰਨ ਕੀ ਲੱਗਦਾ ਵੱਡਾ? ਹਾਲਾਂਕਿ ਬਹੁਤ ਸਾਰੇ ਕਾਰਨ ਹੁੰਦੇ ਨੇ, ਹਨਾ, ਆਪਾਂ ਇੱਕ ਕਾਰਨ ਨੂੰ ਡਿਸਕ੍ਰਾਈਬ ਨਹੀਂ ਕਰ ਸਕਦੇ ਵੀ ਇਹੀ ਕਾਰਨ ਆ, ਪਰ ਵੈਸੇ ਮੋਟਾ ਤੁਹਾਨੂੰ ਮੁੱਖ ਮੁੱਖ ਮਤਲਬ ਮੁੱਖ ਕਾਰਨ ਕੀ ਜਾਂਦਾ? ਮੁੱਖ ਤਾਂ ਜੀ ਜਿਹੜਾ ਸਭ ਤੋਂ ਜ਼ਿਆਦਾਤਰ ਆਪਣੇ ਖਾਣ ਦੇ ਵਿੱਚ ਜਿਹੜੇ ਹਾਰਮੋਨਸ ਇੰਜੈਕਸ਼ਨ ਕਈ ਚੀਜ਼ਾਂ ਦੇ ਵਿੱਚ ਚੱਲਣ ਲੱਗ ਪਏ ਨਾ, ਜਿੱਦਾਂ ਹੁਣ ਪਿੱਛੇ ਇੱਕ ਵੀਡੀਓ ਵਾਇਰਲ ਹੋਈ ਸੀਗੀ ਕਿ ਉਹ ਫਲ ਸਬਜ਼ੀਆਂ ਦੇ ਵਿੱਚ ਇੰਜੈਕਸ਼ਨ ਲਾ ਰਹੇ ਸੀਗੇ। ਆਕਸੀਟੋਕਸਿਨ ਜਿਹੜਾ ਇੰਜੈਕਸ਼ਨ ਹੈ ਉਹ ਫਲਾਂ ਸਬਜ਼ੀਆਂ ਦੇ ਵਿੱਚ ਲਾਇਆ ਜਾਂਦਾ ਹੈ, ਤੁਹਾਨੂੰ ਸ਼ਾਇਦ ਤੁਸੀਂ ਪੜ੍ਹ ਕੇ ਦੇਖਿਓ ਉਸ ਦੇ ਬਾਰੇ ਕਿ ਉਹ ਇੱਕ ਹਾਰਮੋਨਲ ਇੰਜੈਕਸ਼ਨ ਹੁੰਦਾ ਹੈ। ਉਸਨੂੰ ਜਦੋਂ ਤੁਸੀਂ ਇਹਨਾਂ ਚੀਜ਼ਾਂ 'ਚ ਯੂਜ਼ ਕਰਕੇ ਖਾਓਗੇ ਜਾਂ ਤੁਸੀਂ ਆਪਣੀ ਬੋਡੀ 'ਤੇ ਵਰਤੋਂਗੇ ਕਿਸੇ ਤਰੀਕੇ ਨਾਲ ਤਾਂ ਤੁਹਾਡੇ ਉਹ ਹਾਰਮੋਨ ਚੇਂਜ ਕਰੇਗਾ ਹੀ ਕਰੇਗਾ।
जी वैद जी, जिस तरह तुसी दस रहे थे ऑक्सीटोसिन जो इंजेक्शन है सब्जियां च वरत्या जांदा है ना, होर इहदी कित्थे कित्थे वरतो? सब्जियां कल्लियां च नहीं वरत्या जांदा, असल दे विच ज्यादातर इंजेक्शन जिहड़ा है मज्जां दे लगदा दुध उतारन वास्ते जी, बहुत ज्यादा तदार दे विच लगदा है मज्जां दे। ਤੁਸੀਂ ਹੈਰਾਨ ਹੋਵੋਗੇ ਸਾਡੇ ਕੋਲ ਕਈ ਪੇਸ਼ੈਂਟ ਆ ਕੇ ਜਦੋਂ ਗੱਲ ਕਰਦੇ ਆ ਤਾਂ ਬੜੇ ਉਹ ਨਾ ਚਾਅ ਜੇ ਨਾਲ ਗੱਲ ਕਰਦੇ ਹੁੰਦੇ ਆ ਕਿ ਅਸੀਂ ਜੀ ਇੰਜੈਕਸ਼ਨ ਦਾ ਲਗਾਉਂਦੇ ਹਾਂ ਪਰ ਇਹ ਦੁੱਧ ਅਸੀਂ ਜਿਹੜਾ ਸ਼ਹਿਰ 'ਚ ਡੈਰੀ 'ਚ ਪਾ ਦਿੰਦੇ ਹਾਂ ਅਤੇ ਉਹ ਡੈਰੀ ਵਾਲਾ ਦੁੱਧ, ਜਦੋਂ ਮੈਂ ਤਾਂ ਇੱਕ ਭੈਣ ਜੀ ਨੂੰ ਗੱਲ ਕੀਤੀ ਸੀਗੀ, ਮੈਂ ਕਿਹਾ ਭੈਣ ਜੀ ਜਿਵੇਂ ਤੁਸੀਂ ਮੰਨ ਲਓ ਸ਼ਹਿਰ ਚਲੇ ਜਾਂਦੇ ਹੋ, ਤੁਸੀਂ ਉੱਥੇ ਜਾ ਕੇ ਆਪਣੇ ਰਿਸ਼ਤੇਦਾਰੀ 'ਚ ਕਿਸੇ ਦੇ ਵੀ ਆਪਣੇ ਜਦੋਂ ਤੁਸੀਂ ਚਾਹ ਦੁੱਧ ਪੀਂਦੇ ਹੋ ਤੁਸੀਂ ਕਦੇ ਸੋਚਿਆ ਕਿ ਉਹ ਦੁੱਧ ਕਿੱਥੋਂ ਆਇਆ? ਆਪਾਂ ਜਿਹੜਾ ਇੰਜੈਕਸ਼ਨ ਵਾਲਾ ਦੁੱਧ ਜਦੋਂ ਇਹ ਬਾਜ਼ਾਰ ਦੇ ਵਿੱਚ ਪਾ ਦਿੰਦੇ ਹਾਂ ਤਾਂ ਘੁੰਮ ਫਿਰ ਕੇ ਕਿਤੇ ਨਾ ਕਿਤੇ ਉਹ ਆਪਣੇ ਪੇਟ 'ਚ ਚਲੇ ਜਾਂਦੇ। ਬਿਲਕੁਲ। ਸੋ ਇਹ ਜਿਹੜੀਆਂ ਇਸੇ ਕਰਕੇ ਅੱਜ ਕੱਲ੍ਹ ਤੁਸੀਂ ਦੇਖੋ ਕਿ ਬੜੀ ਛੋਟੀ ਉਮਰ ਦੀ ਕੁੜੀਆਂ ਦੇ ਚਿਹਰੇ 'ਤੇ ਵਾਲ ਆ ਰਹੇ, ਜਿਹੜੇ ਲੜਕੇ ਆ ਉਹ ਲੜਕੀਆਂ ਵਾਲੀਆਂ ਹਰਕਤਾਂ ਕਰ ਰਹੇ, ਜਿਵੇਂ ਕਿ ਆਪਾਂ ਕਹਿ ਦਿੰਦੇ ਹਾਂ ਕਿ ਉਹ ਗੇ ਬਣਦੇ ਜਾ ਰਹੇ। ਸੋ ਇਹਨਾਂ ਚੀਜ਼ਾਂ ਤੋਂ ਬਾਹਰ ਨਿਕਲਣ ਵਾਸਤੇ ਜਾਂ ਫਿਰ ਹਾਰਮੋਨਸ ਚੇਂਜ ਦੇ ਨਾਲ ਤੁਹਾਡੇ ਸਰੀਰ 'ਤੇ ਗੱਠਾਂ ਹੋਣ ਲੱਗ ਜਾਂ ਗੰਢਾਂ ਹੋਣ ਲੱਗ ਜਾਂਦੀਆਂ ਹੈ, ਯੂਟਰਸ ਦੇ ਵਿੱਚ ਫਾਈਬਰੋਇਡ ਸਿਸਟ ਇਹਦੀ ਸਮੱਸਿਆ ਆ ਜਾਂਦੀ ਹੈ, ਮਤਲਬ ਬਹੁਤ ਸਾਰੇ ਕਾਰਨ ਆ ਇਹਦੇ ਪਿੱਛੇ, ਇਸ ਇੰਜੈਕਸ਼ਨ ਦੇ ਨਾਲ ਬਹੁਤ ਸਾਰੇ ਕਾਰਨ ਜਿਹੜੇ ਆ ਪੈਦਾ ਹੋ ਰਹੇ ਆ। ਹਾਂਜੀ, ਜਿੱਥੋਂ ਤੱਕ ਤੁਸੀਂ ਇੰਜੈਕਸ਼ਨ ਦੀ ਗੱਲ ਕੀਤੀ ਹੈ, ਕਿਸੇ ਉਹ ਤਾਂ ਸਿਰਫ ਆਪਾਂ ਇੰਜੈਕਸ਼ਨ ਲਾਉਂਦੇ ਹਾਂ ਤਾਂ ਦੁੱਧ 'ਚ ਦੁੱਧ ਇੰਨਾ ਜ਼ਹਿਰੀਲਾ ਹੋ ਜਾਂਦਾ ਜਾਂ ਇਸ ਤਰੀਕੇ ਦਾ ਹੋ ਜਾਂਦਾ, ਪਰ ਜਿਹੜਾ ਨਕਲੀ ਦੁੱਧ ਤਿਆਰ ਹੋ ਰਿਹਾ ਵੱਡੀ ਤਾਦਾਦ ਦੇ ਵਿੱਚ, ਵੀ ਕਿਹਾ ਜਾਂਦਾ ਵੀ ਉਹਨਾਂ ਦੁੱਧ ਪੈਦਾ ਨਹੀਂ ਹੋ ਰਿਹਾ ਜਿੰਨੀ ਪੰਜਾਬ 'ਚ ਖਪਤਾ, ਬਹੁਤ ਵੱਡੀ ਤਾਦਾਦ ਦੇ ਵਿੱਚ ਦੁੱਧ ਜਿਹੜਾ ਨਕਲੀ ਪੈਦਾ ਹੋ ਰਿਹਾ, ਉਹਦਾ ਤੁਸੀਂ ਕੀ ਸਮਝਦੇ ਹੋ ਵੀ ਕਿੰਨਾ ਕੁ ਨੁਕਸਾਨ ਆ? ਉਸ ਤਾਂ ਇਸ ਤੋਂ ਵੀ ਜ਼ਿਆਦਾ ਨੁਕਸਾਨ ਹੈ ਜੀ। ਮੈਂ ਇੱਕ ਪਿੱਛੇ ਰਿਪੋਰਟ ਪੜ੍ਹੀ ਸੀਗੀ ਕਿ 16 ਲੱਖ ਲੀਟਰ ਦੁੱਧ ਹੈ ਜਿਹੜਾ ਪੰਜਾਬ 'ਚ ਬਣ ਪੈਦਾ ਕੀਤਾ ਜਾਂਦਾ, ਅਤੇ ਉਸ ਤੋਂ ਬਾਅਦ ਇਕੱਲਾ 6 ਲੱਖ ਲੀਟਰ ਲੁਧਿਆਣੇ 'ਚ ਯੂਜ਼ ਹੋ ਜਾਂਦਾ ਹੈ। ਸੋ ਬਾਕੀ ਦਾ ਤੁਸੀਂ ਦੇਖ ਲਓ ਪੰਜਾਬ ਦੇ ਵਿੱਚ ਕਿੰਨਾ ਕੁ ਵਰਤਿਆ ਜਾਣਾ ਅਤੇ ਪੰਜਾਬ 'ਚ ਬਾਕੀ ਦੇ ਦੁੱਧ ਨੂੰ ਵਰਤ ਹੋ ਜਾਏਗਾ ਨਹੀਂ ਹੋਏਗਾ, ਬਾਕੀ ਦਾ ਫਿਰ ਜਿਹੜਾ ਆ ਰਿਹਾ ਉਹ ਨਕਲੀ ਹੀ ਆ ਰਿਹਾ ਜੀ। ਅਤੇ ਨਕਲੀ ਦੁੱਧ ਨਾਲ ਜਿਵੇਂ ਕਿ ਤੁਸੀਂ ਗੱਲ ਕੀਤੀ ਹੈ ਕਿ ਇਸ 'ਤੇ ਕਿੰਨੇ ਕੁ ਨੁਕਸਾਨ ਹੈ, ਉਸ 'ਤੇ ਬਹੁਤ ਜ਼ਿਆਦਾ ਨੁਕਸਾਨ ਹੈ। ਪਿੱਛੇ ਜਿਹੇ ਇੱਕ ਕੇਸ ਸੀਗਾ ਮੋਹਾਲੀ ਦਾ ਜੀ, ਲੜਕਾ ਦਿੱਲੀ ਗਿਆ ਸੀ ਕੋਈ ਆਪਣੇ ਕੰਮ ਵਾਸਤੇ, ਉੱਥੇ ਉਸਨੇ 3 ਦਿਨ ਲਗਾਤਾਰ ਪ੍ਰੋਟੀਨਸ ਜਿੱਦਾਂ ਦੁੱਧ ਜਾਂ ਫਿਰ ਪਨੀਰ ਖਾਧਾ ਅਤੇ ਉਸ ਵਿਚਾਰੇ ਦੀ ਉੱਥੋਂ ਆ ਕੇ ਡੈਥ ਹੋ ਗਈ ਸੀ। ਅਤੇ ਜਦੋਂ ਉਸਦਾ ਪੋਸਟਮਾਰਟਮ ਹੋਇਆ ਸੀ ਤਾਂ ਉਸ 'ਚ ਪਤਾ ਚੱਲਿਆ ਕਿ ਇਸਨੇ ਬਹੁਤ ਮਾਤਰਾ ਦੇ ਵਿੱਚ ਯੂਰੀਆ ਲੈ ਲਿਆ, ਯੂਰੀਆ ਕਿੱਥੋਂ ਆਇਆ? ਦੁੱਧ ਦੇ ਵਿੱਚੋਂ। ਸੋ ਇਹ ਨੁਕਸਾਨ ਤਾਂ ਕਰਦਾ ਹੀ ਹੈ ਜੀ ਤੁਹਾਡੀ ਸਿਹਤ ਨਾਲ, ਅਤੇ ਸੋਚਣ ਸ਼ਕਤੀ ਜਿਹੜੀ ਹੈਗੀ ਇਸ ਦੇ ਨਾਲ ਵੀਕ ਹੁੰਦੀ ਹੈ, ਕਮਜ਼ੋਰ ਹੁੰਦੀ ਹੈ। ਪੇਟ ਦੀ ਸਮੱਸਿਆ ਬੜੀ ਕਾਮਨ ਹੋ ਗਈ ਅੱਜ ਕੱਲ੍ਹ, ਕਿਤੇ ਵੀ ਅਸਰ ਪਾਉਂਦਾ ਹੈ ਨਾ? ਪੇਟ ਦੀ ਸਮੱਸਿਆ 'ਤੇ ਬਹੁਤ ਜ਼ਿਆਦਾ ਅਸਰ ਪਾਉਂਦਾ ਜੀ। ਅਗਰ ਤੁਹਾਡਾ ਪੇਟ ਠੀਕ ਨਹੀਂ ਹੈਗਾ ਤਾਂ ਤੁਹਾਡਾ ਸਰੀਰ ਦਾ ਕੋਈ ਵੀ ਜਿਹੜਾ ਹਿੱਸਾ ਉਹ ਠੀਕ ਨਹੀਂ ਰਹਿਣਾ, ਕਿਉਂਕਿ ਪੇਟ ਦੇ ਨਾਲ ਹੀ ਸਾਰੀ ਜਿਹੜੀ ਬਿਮਾਰੀਆਂ ਦੀ ਇੱਕ ਜੜ ਪੇਟ ਤੋਂ ਬੱਝੀ ਜਾਂਦੀ ਹੈ। ਹਾਂਜੀ, ਅਤੇ ਦੁੱਧ ਦੀ ਵਰਤੋਂ, ਹੁਣ ਆਪਾਂ ਗੱਲ ਕਰਦੇ ਹਾਂ ਜਿਸ ਤਰ੍ਹਾਂ ਵੀ ਦੁੱਧ ਦੀ ਖਰਾਬ ਵਰਤੋਂ ਕਹਿ ਲਓ, ਹਨਾ, ਖਰਾਬ ਦੁੱਧ ਦੀ ਵਰਤੋਂ ਨਾਲ ਸਭ ਕੁਛ ਹੋ ਰਿਹਾ। ਹਾਂਜੀ, ਬਚਾਅ ਹੁਣ ਕੀ ਕਰਨਾ ਚਾਹੀਦਾ? ਦੁੱਧ ਛੱਡ ਦੇਣਾ ਚਾਹੀਦਾ? ਸਭ ਤੋਂ ਵਧੀਆ ਗੱਲ ਤਾਂ ਇਹੀ ਹੈ ਜੀ, ਚੰਗੀ ਗੱਲ ਹੈ ਕਿ ਤੁਸੀਂ ਦੁੱਧ ਨਾ ਪੀਓ, ਦੁੱਧ ਤੋਂ ਬਣੀ ਤੁਸੀਂ ਕੋਈ ਚੀਜ਼ ਨਾ ਲਓ, ਦੁੱਧ ਤੋਂ ਬਣਿਆ ਤੁਸੀਂ ਕੁਛ ਵੀ ਲਾਓਗੇ ਤਾਂ ਤੁਹਾਡੇ ਸਿਹਤ ਵਾਸਤੇ ਉਹ ਹਾਨੀਕਾਰਕ ਹੀ ਹੈ। ਜੇਕਰ ਤੁਸੀਂ ਸੋਚਦੇ ਹੋ ਕਿ ਦੁੱਧ ਦੇ ਨਾਲ ਤਾਕਤ ਆਉਂਦੀ ਹੈ, ਉਹ ਪੁਰਾਣੇ ਟਾਈਮ 'ਚ ਸੀਗਾ ਜੀ, ਜਦੋਂ ਪਸ਼ੂ ਚਰ ਕੇ ਆਉਂਦੇ ਸੀਗੇ ਤਾਂ 100 ਤਰ੍ਹਾਂ ਦੀ ਜੜੀ ਬੂਟੀ ਪਸ਼ੂ ਖਾ ਲੈਂਦਾ ਸੀ, ਭੱਖੜਾ ਖਾ ਲੈਂਦਾ ਸੀ, ਖੇਤਾਂ ਦੇ ਵਿੱਚ ਉੱਗਿਆ ਹੋਇਆ ਹੋਰ ਜੜੀਆਂ ਬੂਟੀਆਂ ਜਿੱਦਾਂ ਖਾ ਲੈਂਦਾ ਸੀ, ਪਸ਼ੂ ਇੱਕ ਤਰ੍ਹਾਂ ਦੀ ਖੁਰਾਕ ਨਹੀਂ ਸੀ ਲੈਂਦਾ। ਸੋ ਇਸ ਕਰਕੇ ਜੇਕਰ ਆਪਾਂ ਪਸ਼ੂ ਨੂੰ ਇੱਕ ਤਰ੍ਹਾਂ ਦੀ ਖੁਰਾਕ ਦੇ ਰਹੇ ਹਾਂ, ਤੁਸੀਂ ਉਸਦੇ ਵਿੱਚੋਂ ਕੀ ਕੱਢ ਲਓਗੇ ਤੁਸੀਂ ਆਪ ਹੀ ਦੇਖ ਸਕਦੇ ਹੋ, ਕਿਉਂਕਿ ਕਿਤਾਬਾਂ 'ਚ ਪੜ੍ਹਾਇਆ ਜਾਂਦਾ ਸੀ ਵੀ ਦੁੱਧ ਜਿਹੜਾ ਇੱਕ ਸੰਤੁਲਿਤ ਭੋਜਨ ਆ। ਹਾਂਜੀ, ਪਰ ਹੁਣ ਨਹੀਂ ਹੈਗਾ ਜੀ ਉਹ, ਹੁਣ ਇਹ ਚੀਜ਼ ਬਹੁਤ ਬਦਲ ਚੁੱਕੀ ਹੈ ਜੀ। ਹਾਂਜੀ, ਅੱਛਾ, ਜਿਹੜੇ ਕੇਸ ਹੁੰਦੇ ਨੇ ਫਿਰ ਇਹਦਾ ਇਲਾਜ ਕੀ ਬਚਾਅ ਦਾ ਤੁਸੀਂ ਦੱਸਦਾ ਹੁਣ ਤੁਹਾਡੇ ਕੋਲ, ਫਿਰ ਤੁਸੀਂ ਇਲਾਜ ਕਿਸ ਤਰ੍ਹਾਂ ਦਾ? ਅਸੀਂ ਜਿਹੜੇ ਸਾਡੇ ਕੋਲ ਕੁਛ ਇੱਕ ਅਸੀਂ ਮੈਡੀਸਨ ਦੇ ਦਿੰਦੇ ਹਾਂ, ਬਟ ਕਈ ਪੇਸ਼ੈਂਟ ਇੱਦਾਂ ਦੇ ਹੁੰਦੇ ਜਿਹੜੇ ਕਹਿੰਦੇ ਸਾਨੂੰ ਦਵਾਈ ਨਹੀਂ ਚਾਹੀਦੀ, ਕੋਈ ਘਰੇਲੂ ਨੁਸਖਾ ਦੱਸ ਦਿਓ। ਸੋ ਉਸਦੇ ਵਾਸਤੇ ਤੁਸੀਂ ਸਭ ਤੋਂ ਪਹਿਲਾਂ ਤਾਂ ਦੁੱਧ ਤੋਂ ਬਣੀਆਂ ਸਾਰੀਆਂ ਚੀਜ਼ਾਂ ਬੰਦ ਕਰ ਦਿਓ, ਕੋਈ ਵੀ ਤੁਸੀਂ ਦੁੱਧ ਤੋਂ ਬਣੀ ਚੀਜ਼ ਨਹੀਂ ਖਾਣੀ, ਅਤੇ ਫਿਰ ਬਾਕੀ ਜਿਹੜਾ ਇਸਦਾ ਇਲਾਜ ਹੁੰਦਾ ਹਾਰਮੋਨਸ ਚੇਂਜ ਦਾ, ਉਹ ਬਿਮਾਰੀ ਦੇ ਹਿਸਾਬ ਨਾਲ ਹੁੰਦਾ ਹੈ, ਉਹ ਪੇਸ਼ੈਂਟ ਨੂੰ ਕਿੱਦਾਂ ਦੀ ਬਿਮਾਰੀ ਹੈ ਉਸਦੇ ਹਿਸਾਬ ਨਾਲ ਉਹਨੂੰ ਇਲਾਜ ਅਤੇ ਉਸਦਾ ਪਰਹੇਜ਼ ਜਿਹੜਾ ਦੱਸ ਦਿੰਦਾ ਹੈ। ਹਾਂਜੀ ਜੀ, ਵੈਦ ਸਾਹਿਬ, ਜਿਸ ਤਰ੍ਹਾਂ ਤੁਸੀਂ ਕਿਹਾ ਵੀ ਦੁੱਧ ਦੀ ਵਰਤੋਂ, ਖਾਸ ਕਰਕੇ ਜਿਹੜਾ ਨਕਲੀ ਦੁੱਧ ਆ ਜਾਂ ਖਰਾਬ ਦੁੱਧ ਆ, ਟੀਕੇ ਵਾਲਾ ਦੁੱਧ ਆ, ਉਹਦੀ ਤਾਂ ਬਿਲਕੁਲ ਹੀ ਨਹੀਂ ਕਰਨੀ। ਬਿਲਕੁਲ ਜੀ। ਫਿਰ ਹੁਣ ਜਿਹੜੇ ਦੁੱਧ ਪੀਣ ਦੇ ਇੱਛੁਕ ਨੇ ਜਾਂ ਜਿਹਨਾਂ ਨੂੰ ਰਾਤ ਨੂੰ ਨੀਂਦ ਨਹੀਂ ਆਉਂਦੀ, ਉਹ ਫਿਰ ਕੀ ਕਰਨ, ਕੀ ਲੈਣ? ਹਾਂਜੀ, ਇਹ ਨਾ ਐਕਚੁਲੀ ਅਕਸਰ ਸਾਡੇ ਕੋਲ ਇੱਕ ਕੁਐਸਚਨ ਆਇਆ ਜਾਂਦਾ ਕਿ ਸਰ ਹੁਣ ਅਸੀਂ ਕੀ ਲਈਏ, ਇੰਨੀ ਪੁਰਾਣੀ ਆਦਤ ਪਈ ਹੋਈ ਹੈ। ਸੋ ਇਸ ਦੀ ਥਾਂ ਤੇ ਤੁਸੀਂ ਬਲੈਕ ਟੀ ਲੈ ਸਕਦੇ ਹੋ, ਬੜੀ ਜਲਦ ਤੁਹਾਨੂੰ ਬਲੈਕ ਟੀ ਦਾ ਇੱਕ ਰੈਸਪੀ ਦੇਵਾਂਗੇ, ਤੁਸੀਂ ਇਹਨਾਂ ਨਾਲ ਸ਼ੇਅਰ ਕਰਿਓ ਤੇ ਪਬਲਿਕ ਨਾਲ ਸ਼ੇਅਰ ਕਰਿਓ, ਤਾਂ ਕਿ ਉਹ ਵੀ ਆਪਣੇ ਘਰ ਦੇ ਵਿੱਚ ਇਸ ਚੀਜ਼ ਨੂੰ ਬਣਾ ਸਕਣ।
ਉਸਦੇ ਨਾਲ ਜਿਨ੍ਹਾਂ ਦਾ ਤਲਬ ਲੱਗਦੀ ਹੈ ਦੁੱਧ ਪੀਣ ਦੀ ਤਾਂ ਉਹਨਾਂ ਦੀ ਉਹ ਘੱਟ ਜਾਏਗੀ। ਵੈਸੇ ਮੈਂ ਦੱਸ ਦੇਣਾ ਚਾਹੁੰਦਾ ਕਿ ਜੇਕਰ ਤੁਹਾਨੂੰ ਜੀ ਕਰਦਾ ਕਿ ਅਸੀਂ ਦੁੱਧ ਪੀਣਾ ਤਾਂ ਤੁਸੀਂ ਬਲੈਕ ਟੀ ਜਾਂ ਗ੍ਰੀਨ ਟੀ ਲੈ ਸਕਦੇ ਹੋ। ਗ੍ਰੀਨ ਟੀ ਨਾਲੋਂ ਜ਼ਿਆਦਾ ਬਲੈਕ ਟੀ ਬੈਟਰ ਹੈ ਜੀ, ਕਿਉਂਕਿ ਗ੍ਰੀਨ ਟੀ ਦੇ ਵਿੱਚ ਵੀ ਕਿਤੇ ਨਾ ਕਿਤੇ ਕੈਮੀਕਲ ਯੂਜ਼ ਹੋ ਜਾਂਦਾ ਹੈ। ਅੱਛਾ, ਜਿਨ੍ਹਾਂ ਲੋਕਾਂ ਨੇ ਪਿੰਡਾਂ ਦੇ ਵਿੱਚ ਅਜੇ ਵੀ ਮੱਝਾਂ ਪਸ਼ੂ ਖੁਦ ਰੱਖੇ ਹੋਏ ਨੇ, ਆਪ ਚੰਗਾ ਚਾਰਾ ਵਗੈਰਾ ਖਾ, ਉਹ ਤਾਂ ਲੈ ਸਕਦੇ ਨੇ। ਹਾਂਜੀ, ਉਹ ਲੈ ਸਕਦੇ ਆ। ਉਹ ਵੀ ਫਿਰ ਅਸੀਂ ਕਹਾਂਗੇ ਕਿ ਜੇਕਰ ਕਿਸੇ ਨੂੰ ਗੰਢਾਂ ਵਗੈਰਾ ਦੀ ਦਿੱਕਤ ਹੈ, ਪੀਸੀਓਡੀ ਪੀਸੀਓਐਸ ਦੀ ਪ੍ਰੋਬਲਮ ਹੈ, ਤਾਂ ਉਹਨਾਂ ਨੂੰ ਤਾਂ ਦੁੱਧ ਤੇ ਚਾਹ ਤਾਂ ਬਿਲਕੁਲ ਹੀ ਨਹੀਂ ਨਹੀਂ ਲੈਣੀ ਚਾਹੀਦੀ। ਤੇ ਜੇ ਚਾਹੇ ਪਸ਼ੂ ਉਹਨਾਂ ਦੇ ਘਰ ਦੇ ਹੈਗੇ ਆ, ਉਹ ਸਿਰਫ ਦਹੀਂ ਲੈ ਸਕਦੇ ਆ, ਦਹੀਂ ਦੇ ਵਿੱਚ ਸ਼ੱਕਰ ਪਾ ਕੇ ਲੈ ਲਓ, ਤੇ ਜਾਂ ਫਿਰ ਤੁਸੀਂ ਲੱਸੀ ਲੈ ਸਕਦੇ ਹੋ, ਪਰ ਦੁੱਧ ਤੇ ਜਿਹੜੀ ਚਾਹ ਹੈਗੀ ਹੈ ਬਿਲਕੁਲ ਨਹੀਂ ਲੈਣੀ, ਜਿਹਨਾਂ ਨੂੰ ਪੀਸੀਓਡੀ ਵਗੈਰਾ ਦੀ ਪ੍ਰੋਬਲਮ ਹੈਗੀ। ਠੀਕ ਹੈ ਜੀ, ਠੀਕ ਹੈ ਜੀ। ਵੈਦ ਜੀ, ਬਹੁਤ ਧੰਨਵਾਦ ਤੁਸੀਂ, ਕਿਉਂਕਿ ਆਪਣੀ ਵੀਡੀਓ ਗੱਲਬਾਤ ਲੰਬੀ ਹੋ ਜਾਣੀ ਹੈ। ਫਿਰ ਆਪਾਂ ਅਗਲੇ ਐਪੀਸੋਡ ਦੇ ਵਿੱਚ ਹੋਰ ਨਵੀਆਂ ਨਵੀਆਂ ਬਿਮਾਰੀਆਂ ਨੂੰ ਡਿਸਕਸ ਕਰਦੇ ਰਵਾਂਗੇ ਤੇ ਆਪਣੇ ਦਰਸ਼ਕਾਂ ਤੱਕ ਜਿਹੜੀ ਜਾਣਕਾਰੀ ਉਹ ਪਹੁੰਚਾਉਂਦੇ ਰਵਾਂਗੇ। ਜੀ ਦਰਸ਼ਕੋ, ਬੜਾ ਅਹਿਮ ਮੁੱਦਾ, ਕਿਉਂਕਿ ਜਿਸ ਤਰ੍ਹਾਂ ਵੈਦ ਜੀ ਨੇ ਦੱਸਿਆ ਕਿ ਇਲਾਜ ਨਾਲੋਂ ਪਰਹੇਜ਼ ਕਿਤੇ ਚੰਗਾ, ਜੇ ਅਸੀਂ ਪਰਹੇਜ਼ ਕਰਕੇ ਆਪਣੀਆਂ ਬਿਮਾਰੀਆਂ ਨੂੰ ਤੋਂ ਦੂਰ ਹੋ ਸਕਦੇ ਹਾਂ, ਆਪਣੀ ਸਿਹਤ ਨੂੰ ਸਿਹਤਯਾਬ ਕਰ ਸਕਦੇ ਹਾਂ, ਤਾਂ ਸਾਨੂੰ ਜ਼ਰੂਰ ਖਿਆਲ ਰੱਖਣਾ ਚਾਹੀਦਾ। ਸੋ ਅੱਜ ਦੇ ਐਪੀਸੋਡ ਦੇ ਵਿੱਚ ਇੰਨਾ ਹੀ, ਤੁਸੀਂ ਜੁੜੇ ਰਹੋ ਸਾਡੇ ਚੈਨਲ DS ਤਰਾਣੀਆਂ ਦੇ ਨਾਲ। ਧੰਨਵਾਦ।